बीते कुछ दिनों तो ये खबरां सामने आ रही ने कि CBSE ऑफिसर्स के वलों कैनेडा दी वख-वख थावां दे उत्ते छापेमारी की जा रही है, तो खास तौर पर इलीगल तरीके दे नाल या फिर जिहड़े विजिटर कैनेडा विच आ के कैश के उत्ते काम कर रहे हैं उन्हां नूं सख्त हत्थां दे नाल लिया जा रहा है। ये खबरां कुछ BC तो सामने आईया ही सी, पर हुण तुहानूं दस दईए कि GTA खास तौर पर ब्रैम्पटन दे विच भी कुछ अजिहियां ही खबरां सामने आ रही ने जिस दे विच ये दस्सिया जा रहा है कि CBSE ऑफिसर्स के वलों अलग अलग बिजनेसिस के उत्ते रेड की जा रही है, तो यह जानने की कोशिश की जा रही है कि इन्हां अदारियां दे विच किते विजिटर वीज़ा ते आ के लोग कैश के उत्ते काम तो नहीं कर रहे। उत्थे तुहानूं दस दईए कि जदों CBSE दे नाल इस मामले उत्ते गलबात करन दी कोशिश की गई तो उन्होंने इस ईमेल का जवाब इस तरीके नाल दिता जिस विच उन्होंने लिखा सी कि उन्होंने वालों ना तो इस गल नूं डिनाई किया गया तो ना ही एक्सैप्ट किया गया कि उन्होंने वालों छापेमारी की जा रही है, पर उन्होंने ना ही लोगों को जरूर अपील की कि जेकर उन्होंने कुछ इलीगल तौर के उत्ते कोई एवं गतिविधियां होंगे नज़र आउंदियां ने तो इसकी जानकारी जी है CBSE ऑफिसर्स नूं जरूर सांझी करन। उत्थे तुहानूं दस दईए कि पील डिस्ट्रिक्ट स्कूल बोर्ड के ट्रस्टी सतपाल जौहल नाल भी इस मामले उत्ते गलबात की जो कि लंबे समय तो LMIA के मुद्दे के उत्ते हमेशा काम करते आ रहे हैं, सो उन्होंने इस बारे में की कहना सी खुद सुनो। सो सतपाल जी पहला तो स्वागत है तुहाडा, लंबे समय तो LMIA के मुद्दे के उत्ते तुसीं भी काफ़ी ज़्यादा काम कार किया आ, तो असी देखिया कि हुण सरकार भी इमीग्रेशन के सख्ती करती पई है, फिलहाल जी सख्ती हो रही है लैके तुसीं की कहना चाहोगे? हाँ बिल्कुल तरन, वैसे बड़ी तादाद कैनेडियनज़ आ जिहड़े लोग महसूस करते कि हुण जिस तरह का माहौल इस मुल्क दे विच बन रहा पिछले कुछ सालों तो देखा जा रहा है कि जिहड़ी साडी कैनेडियन जनरेशन है नौजवान है इत्थों दे एजुकेटेड लोग है जे असीं पील रीजन मिसिसागा ब्रैम्पटन कैलेडन की ही गल करिए तो ओवर 20% अनइंपलॉयमेंट रेट आ जिहड़ा जी साडी यूथ दे विच दस्सिया जांदा, सो इस तरह करके तो जां अदरवाइज़ फिर इनफ्लेशन ते जिहड़ी अफोर्डेबिलिटी दे इशू ते जिहड़े कैनेडियनज़ आ काफ़ी सरकार तो इस वरखावा भी हुण सिगे समय दे तो जिद करके सरकार ने लगता भी गवर्नमेंट ने हुण रिएक्ट करना जो उन्होंने मजबूरी हो गया भावें कई साल उन्होंने नहीं किया, तो लेकिन कि हूँ जो सिस्टम आप ही खराब किए समझांगे भी गवर्नमेंट फिक्स करने वाले पास में चले ने कैनेडियनज़ वालों लगता जी भी एक सुख का साह लिया जा रहा है तो इसको वेलकम किया जा रहा। हाल ही में कुछ खबरें सामने आ रही ने जिदे कहा जा रहा है कि इमीग्रेशन वाले अदारियों में जाके जी छापेमारी कर रहे हैं, जो विजिटर वीज़ा तो खास तौर पर कैश के उत्ते काम कर रहे हैं उन्होंने देखा जा रहा छापेमारी की जा रही है, सो इस कदम नूं जेकर सही है तो इस कदम नूं तुसीं किस तरीके नाल लै रहे हो कि विजिटर वीज़ा वाले आके जिहड़े इत्थे कैश दे उत्ते काम कर रहे हैं? वैसे तो देखो जी भी विजिटर लफज़ ही अपने आप दे विच दसदा भी विजिट करना आए हाँ, तो वो एक नवा जिहड़ा आपां कल्चर चलाया सी असीं अपनी टिकट के पैसे कढ लईए इस तरह, तो जे कोई इस दे बारे च गल भी करे तो भैन भरा कई वारी गुस्सा करते भी लो जी ये साडे तों साडे जिहड़ा कोई चंगा हो रहा भी सड़दे ने वगैरह। अच्छा वह गल एक पासे, लेकिन कि आपां देखते हैं कि इस मुल्क दे विच जे कनेडा देश नंबर वन सी तो कुछ एक कायदे कानून रूल फॉलो करने वाले लोगों करके सीगा, सो उस करके जी भी हुण जो ये अफरा तफरी आपो तापी का यह माहौल बन रहा है साडा जिहड़ा समुचा एक कैनेडियन सिस्टम जिहड़ा कि दुनिया के आप कहते कि नंबर वन देश दहाक्या तो बना के इन लोगों ने रख्या होया सीगा वह सारा वह ताना बाणा ही उलझदा जा रहा सीगा इस सब कुछ दे विच, तो लगता जी भी हुण गवर्नमेंट ने जिथे ये होर सब कुछ जिहड़ा जी भी इमीग्रेशन दीआं कैटेगरीज़ नूं रिव्यू करना शुरू किया होया उहदे विच जिहड़ा जी भी इनफोर्समेंट आ वह अपना टूल जिहड़ा वह तिखा कर लिया है, तो बहुत सारे सानूं पता लग रहा कि इंपलॉयर्स से जाके हुण CBSE पूरी वह अपने ताम झाम तैयारी के नाल जांदे है अपनी इनवैसटीगेशन जिहड़ी वह पूरी करके जांदे है, उत्थे जिहड़ा जी भी जिहड़े काम कर रहे इलीगल लोग होण वह तो चलो उन्हां ते जो भी कार्रवाई बनती होंदी है, पर जिहड़ा इंपलॉयर आ जिसने उसनों रखिया छड्डिया बख्शिया उसनों भी नहीं जा रहा, सो एक कुल मिला के कैनेडियनज़ कैनेडियन इंपलॉयर्स उन्हां दी रिस्पोंस रिस्पोंसिबिलिटी वड्डी हो जाती है कि जिहड़ा वह इलीगल वर्करस नूं लो वेजस से जो फर्ज किया रखा जाता तो इस दा जिहड़ा जी कितने ना कितने खमियाजा फिर इंपलॉयर नूं भी भुगतना पैंदा। कई गल्लां जदों इह जिहियां कोई गल्लां सामने आउंदियां ने कुछ धिर इह वी गल्लां करदी है कि वी जे इह इलीगल वर्करस आके काम कर रहे ने उह वाला काम कर रहे ने जिहड़े कैनेडियनस करन नूं तैयार नहीं हैगे, सो इहदे बारे विच तुसीं की कहना चाहोगे वी अनइंपलॉयमेंट इन्हां करके नहीं हो रही हैगी सरकार दीआं नीतियां करके हो रही है? नहीं, गल यह हो रही है कि असी रूल फॉलो करने वाली कौम होण करके देश नंबर वन सी, सो इस तरीके दे नाल जिहड़ा जी भी अपना कह लो भी मार्केट प्लेस आ उस नूं खराब कह लो भी रूल्स की अवज्ञा करन करके देश नंबर वन नहीं सीगा, सो इस करके यह है जी भी वर्क परमिट आ विजिटर वीज़ा आ इमीग्रेशन स्टेटस आ इन्हां दी कोई वैल्यू आ अपना अपना स्टेटस आ, सो इस करके जिहड़ा इह विजिटर वीज़ा दा अब्यूज़ सरकार ने दरवाजे खोले सीगे उस दे विच जिहड़ा जी भी इत्थे वड्डी तादाद दे विच फिर असीं देखदे हां कि आ रहे नवें लोक आ तरनजीत जी भी उन्हां दी जिहड़ी लुटमार उन्हां दी LMIA वेच लो जॉब लैटर वेच लो उन्हां नूं T4 वेच लो जां इस तरह दीआं जिहड़ियां सौदेबाजियां वध गईआं सीगियां गोरख धंधे, सो इह कुल मिला के जाणी कनेडा दे विच इस तरह दा जे असीं माहौल इहनूं होर
इनकरेज करांगे इनू नथांगे नहीं तो फिर ये देश नंबर वन नहीं रखा जा सकेगा। सो इस करके समय के अनुसार मैं लगता कि ये एक्शन है जिहड़ा बिल्कुल ढुकमा है तो ये ढुकमा एक्शन है जिहड़ा इसे तरीके दे नाल ही हुण खिलारा जिहड़ा सरकार ने आपे ही पाया सीगा उह समेटिया जा सकदा इस तरह के एक्शन आ जिहड़े अमल दे विच लिया के मैं लगता कि हुण सरकार की भावें मजबूरी ही बनी है सारा कुछ जदों असीं कह लो भी डुले हुए बेर आ उन्होंने कट्ठे करांगे थोड़े बहुते तो लिबड़ जांदे ही है हुण जिहड़े आ बेर कट्ठे करन वाले पासे नूं सरकार तुरी है तो असीं इस दा स्वागत करदे हां जी। ਤੁਹਾਨੂੰ ਲੱਗਦਾ ਹੈ ਆਖਰੀ ਸਵਾਲ ਕਿ ਵੀ ਜਿਹੜੇ ਇੰਪਲੋਇਰ ਇਹ ਜੇ ਇੰਪਲੋਈਸ ਨੂੰ ਰੱਖਦੇ ਆ ਉਹਨਾਂ ਉੱਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਾ ਕਿ ਸਿਰਫ ਕੁਝ ਹੀ ਕੁਝ ਜੁਰਮਾਨਾ ਲਗਾ ਕੇ ਛੱਡ ਦੇਣਾ ਚਾਹੀਦਾ? ਨਹੀਂ ਦੇਖੋ ਇੰਪਲੋਇਰਸ ਨੂੰ ਜਿੰਨਾ ਚਿਰ ਲੈਸਨ ਨਹੀਂ ਮਿਲਦਾ ਕਿਉਂਕਿ ਜਿਹੜੇ ਇਹ ਫੋਰਨ ਵਰਕਰਸ ਦੀ ਫੈਸਿਲਿਟੀ ਵੀ ਇੰਪਲੋਇਰ ਨੂੰ ਦਿੱਤੀ ਗਈ ਆ ਉਹ ਇਸ ਕਰਕੇ ਦਿੱਤੀ ਗਈ ਆ ਵੀ ਇੰਪਲੋਇਰ ਨੂੰ ਕੈਨੇਡਾ 'ਚੋਂ ਵਰਕਰ ਨਹੀਂ ਮਿਲ ਰਹੇ ਅਤੇ ਕੈਨੇਡਾ ਦੇ ਵਿੱਚੋਂ ਵਰਕਰ ਨਾ ਮਿਲਦੇ ਹੋਣ ਕਰਕੇ ਕਿਤੇ ਉਹਦਾ ਕਾਰੋਬਾਰ ਬੰਦ ਨਾ ਹੋ ਜਾਏ। ਸੋ ਇਹ ਵਰਕਰ ਕਰਕੇ ਵੀ ਇਹ ਕੋਈ ਵਰਕਰ 'ਤੇ ਤਰਸ ਨਹੀਂ ਕੀਤਾ ਜਾਂਦਾ ਵੀ ਉਹਨਾਂ ਨੂੰ ਵਰਕ ਦੀ ਲੋੜ ਆ ਇਹ ਇੰਪਲੋਇਰ ਕਰਕੇ ਹੀ ਆ ਵੀ ਉਹਨਾਂ ਨੂੰ ਵਰਕਰਸ ਦੀ ਲੋੜ ਆ। ਸੋ ਇਸ ਕਰਕੇ ਇਹ ਇੱਕ ਤਰੀਕੇ ਨਾਲ ਇੰਪਲੋਇਰਸ 'ਤੇ ਹੀ ਇਹ ਉਹਨਾਂ ਦਾ ਫਰਜ਼ ਬਣਦਾ ਵੀ ਉਹ ਜਿਹੜਾ ਰੂਲਸ ਐਂਡ ਰੈਗੂਲੇਸ਼ਨਸ ਆ ਉਹਨਾਂ ਨੂੰ ਕੈਨੇਡਾ ਦੇਸ਼ ਦੇ ਵਿੱਚ ਫੋਲੋ ਕਰਨ। ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਜੀ ਵੀ ਇੰਪਲੋਇਰ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਅਸਟੈਬਲਿਸ਼ ਕਮਿਊਨਿਟੀਜ਼ ਦੇ ਵਿੱਚ ਇੱਦਾਂ ਨਹੀਂ ਕਰਦੇ ਜਿਸ ਤਰ੍ਹਾਂ ਕਿ ਬਹੁਤ ਵਾਰ ਜਿਹੜੇ ਨਿਊ ਅਸਟੈਬਲਿਸ਼ ਕਮਿਊਨਿਟੀਜ਼ ਦੇ ਵਿੱਚ ਇੱਦਾਂ ਹੁੰਦਾ ਸਾਨੂੰ ਨਜ਼ਰ ਆ ਰਿਹਾ। ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦੀਆਂ ਕਪੜੇਬਾਜ਼ੀਆਂ ਤਰਕੀਬਾਂ ਮੈਂ ਅਤੇ ਪ੍ਰਾਈਮ ਮਿਨਿਸਟਰ ਨੂੰ ਲਿਖ ਕੇ ਵੀ ਭੇਜਿਆ ਹੋਇਆ ਆਪਣੀ 17 ਜੁਲਾਈ ਦੀ ਇਸੇ ਹੀ ਸਾਲ ਜਿਹੜੀ ਚਿੱਠੀ ਲਿਖੀ ਸੀ LMIA ਦੇ ਸਿਲਸਿਲੇ 8 ਸਾਲ ਕੰਮ ਕਰਦੇ ਹਾਂ ਵੀ ਜੇ ਹੁਣ ਤੁਸੀਂ ਇਹ ਕਰਪਸ਼ਨ ਪ੍ਰੋਨ ਦੇਸ਼ਾਂ ਦੇ ਵਿੱਚੋਂ ਲੋਕਾਂ ਨੂੰ ਇੱਥੇ ਲਿਆ ਰਹੇ ਹੋ ਅਤੇ ਫਿਰ ਆਪਣੇ ਸਿਸਟਮ ਵੀ ਉਸ ਤਰੀਕੇ ਦੇ ਤੁਸੀਂ ਬਣਾਓ ਤਾਂ ਕਿ ਵੀ ਜਿਹੜੇ ਇੱਥੇ ਉਹ ਆ ਰਹੇ ਕਰਪਸ਼ਨ ਪ੍ਰੋਨ ਸਮਾਜਾਂ ਦੇ ਵਿੱਚੋਂ ਲੋਕ ਆ ਉਹਨਾਂ ਦੇ ਦਿਮਾਗਾਂ ਦੀਆਂ ਸ਼ੈਤਾਨੀਆਂ ਨੂੰ ਇਹ ਜਿਹੜਾ ਸਿਸਟਮ ਆ ਉਹ ਸਾਂਭ ਸਕੇ ਅਤੇ ਇਸ ਦੇਸ਼ ਨੂੰ ਗੰਦਲਾ ਨਾ ਕਰੇ। ਸੋ ਮੈਂ ਆਖਰੀ ਲਾਈਨ ਦੇ ਵਿੱਚ ਇਹ ਵੀ ਲਿਖਿਆ ਸੀਗਾ ਵੀ ਮੈਂ ਹੋਪ ਕਰਦਾ ਕਿ ਆਉਣ ਵਾਲੀ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਇਹ ਪਾਇਆ ਹੋਇਆ ਖਿਲਾਰਾ ਇਸ ਸਿਸਟਮ ਫਿਕਸ ਕਰ ਲਓਗੇ ਅਤੇ ਹੁਣ ਲੱਗਦਾ ਜੀ ਵੀ ਗਵਰਨਮੈਂਟ ਨੇ ਉਸ ਪਾਸੇ ਜਿਹੜਾ ਸਟੈਪ ਹੈ ਵੱਡਾ ਚੁੱਕਿਆ ਹੋਇਆ ਅਸੀਂ ਇਸ ਦਾ ਇੱਕ ਵਾਰ ਫਿਰ ਸਵਾਗਤ ਕਰਾਂਗੇ। ਉੱਥੇ ਕੁਝ ਕਾਲਰਸ ਦੇ ਵੱਲੋਂ ਵੀ ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਗਏ ਅਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ CBSE ਆਫੀਸਰਸ ਇਹ ਰੇਟਸ ਤਾਂ ਜ਼ਰੂਰ ਕਰ ਰਹੇ ਨੇ ਪਰ ਉਹਨਾਂ ਦੇ ਵੱਲੋਂ ਪਹਿਲਾਂ ਹੀ ਬਿਜ਼ਨਸਿਸ ਨੂੰ ਕਾਲ ਕਰਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਵੱਲੋਂ ਅੱਜ ਰੇਡ ਕੀਤੀ ਜਾਏਗੀ ਜਾਂ ਅੱਜ ਇਹ ਜਾਣਕਾਰੀ ਲੈਣ ਲਈ ਉਹਨਾਂ ਦੇ ਬਿਜ਼ਨਸਿਸ ਦੇ ਵੱਲ ਰੁਖ ਕੀਤਾ ਜਾਏਗਾ ਜਿਸ ਦੇ ਕਰਕੇ ਉਹ ਪਹਿਲਾਂ ਹੀ ਸਾਵਧਾਨ ਹੋ ਜਾਂਦੇ ਨੇ। ਨੇਹਾ ਸਾਡੇ ਨਾਲ ਫਸਟ ਕਾਲਰ ਨੇ, ਨੇਹਾ ਜੀ ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਸੋ ਬੇਸਿਕਲੀ ਜਿਹੜੀ ਤੁਸੀਂ ਛਾਪਿਆਂ ਵਾਲੀ ਗੱਲ ਕੀਤੀ ਆ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਸਾਡੇ BC 'ਚ ਵੀ ਇਹ ਬਹੁਤ ਜ਼ਿਆਦਾ ਹੋ ਰਿਹਾ। ਐਬਟਸਫੋਰਡ ਲੈਂਗਲੀ ਵਾਲੀ ਸਾਈਡ ਜਿਹੜੀ ਕੰਸਟਰਕਸ਼ਨ ਸਾਈਟ ਨੇ ਉੱਥੇ ਜਿਹੜੇ ਆਪਣੇ ਸਪੈਸ਼ਲੀ ਆਪਣੇ ਪੰਜਾਬੀਆਂ ਨੂੰ ਵੀ ਵਰਕਰ ਰੱਖ ਲੈਂਦੇ ਆ ਅਤੇ ਬਹੁਤ ਘੱਟ ਵੇਜਿਸ ਉਹਨਾਂ ਨੂੰ ਰੱਖਿਆ ਜਾਂਦਾ। ਸੋ ਰੀਸੈਂਟਲੀ ਹਲੇ ਉੱਥੇ ਬਹੁਤ ਛਾਪਾ ਮਾਰੇ ਗਏ ਨੇ ਅਤੇ ਉਹਨਾਂ ਤੋਂ ਵਰਕ ਪਰਮਿਟਸ ਮੰਗੇ ਗਏ ਨੇ ਐਂਡ ਇਨਫੈਕਟ ਕਈਆਂ ਨੇ ਮੈਨੂੰ ਆਹ ਵੀ ਦੱਸਿਆ ਕਿ ਸਾਨੂੰ ਪਰਸਨਲ ਵੈਰੀਫਿਕੇਸ਼ਨ ਹੋਈ ਹੈ ਕਿ ਸਾਨੂੰ ਕਿੰਨੀ ਪੇ ਮਿਲਦੀ ਆ ਐਂਡ ਆਲ ਦੈਟ ਸਟੱਫ। ਸੋ BC 'ਚ ਵੀ ਐਬਟਸਫੋਰਡ ਸਾਈਡ ਕੰਸਟਰਕਸ਼ਨ ਸਾਈਟ 'ਤੇ ਮੇਰੇ ਕਿਸੇ ਨੋਨ ਨੇ ਹੀ ਮੈਨੂੰ ਦੱਸਿਆ ਕਿ ਇਹ ਚੀਜ਼ ਹੋਈ ਆ ਅਤੇ ਇੱਕ ਦੋ ਸਟੂਡੈਂਟ ਪੇਜਿਸ ਨੇ ਵੀ ਇੱਥੇ ਲੋਕਲ ਵੈਨਕੂਵਰ ਦੇ ਉਸ ਚੀਜ਼ ਨੂੰ ਪੋਸਟ ਕੀਤਾ। ਸੋ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੁੱਛਿਆ ਜਾ ਰਿਹਾ, ਫਿਰ ਕਿਸ ਤਰੀਕੇ ਨਾਲ ਮਤਲਬ ਕਿ ਉਹ ਰੈਂਡਮਲੀ ਜਾ ਕੇ ਉੱਥੇ ਮਤਲਬ ਪੁੱਛਿਆ ਜਾ ਰਿਹਾ ਜਾਂ ਪਹਿਲਾਂ ਪਤਾ ਲੱਗ ਜਾਂਦਾ ਕਿ ਓਕੇ ਅੱਜ ਇੱਥੇ ਕੋਈ ਐਵੇਂ ਦੀ ਰੇਟ ਪੈ ਰਹੀ ਹੈ? ਆਲ ਆਫ ਅ ਸਡਨ ਗਏ ਸੀ। ਸੋ ਉਹਨਾਂ ਦੇ ਸਟੇਟਸ ਵਗੈਰਾ ਕੀ, ਸਿਨ ਨੰਬਰ ਵਗੈਰਾ ਮੰਗੇ ਜਾ ਰਹੇ ਸੀ ਉੱਥੇ? ਵਰਕ ਪਰਮਿਟਸ ਦੇ ਸਿਨ ਨੰਬਰਸ ਮੰਗੇ ਗਏ ਸੀਗੇ ਐਂਡ ਆਮ ਵੈਰੀ ਸ਼ੋਰ ਕਿ ਇੱਕ ਤੋਂ ਦੋ ਸਟੂਡੈਂਟ ਪੇਜਸ ਨੇ ਵੀ ਉੱਥੇ ਦੇ ਇਸ ਚੀਜ਼ ਨੂੰ ਪੋਸਟ ਕੀਤਾ ਹੈ ਅਤੇ ਕੁਝ ਵੀਡੀਓਜ਼ ਵੀ ਸ਼ੇਅਰ ਕੀਤੀਆਂ। ਸੋ ਇਹ ਤੁਸੀਂ ਐਬਟਸਫੋਰਡ ਦੀ ਗੱਲ ਕਰ ਰਹੇ ਹੋ ਕਿ ਉਧਰ ਇਹ ਵਾਕਈ ਹੋ ਰਿਹਾ ਵਾ ਇਸ ਤਰੀਕੇ ਦੇ ਨਾਲ? ਪਿਛਲੇ 3 ਹਫ਼ਤਿਆਂ ਤਾਈ ਹੁਣ ਹਫ਼ਤੇ ਤੋਂ ਬਸ 2 ਸਿਕਿਉਰਿਟੀ ਗਾਰਡ ਰਹਿ ਗਏ, ਇੱਕ ਵੀ ਬੰਦਾ ਨੀ ਦੇਖਦਾ। ਤੇ ਮੈਂ ਉਹ ਸਿਕਿਉਰਿਟੀ ਗਾਰਡ ਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਖੜਕਾ ਤੜਕਾ ਕਿੱਧਰ ਗਿਆ? ਉਹ ਕਹਿੰਦਾ ਜੀ CBSE ਦੇ ਡਰ ਤੋਂ ਸਾਰੀ ਲੇਬਰ ਭੱਜ ਗਈ, ਇੱਕ ਵੀ ਬੰਦਾ ਨੀ ਉਹਨਾਂ ਕੋਲ, ਕੋਈ ਵੀ ਹੈ ਨੀ, ਸਿਰਫ ਸਿਕਿਉਰਿਟੀ ਗਾਰਡ ਹੀ ਆ ਦੋ ਜਿਹੜੇ ਰਾਖੀ ਬੈਠੇ ਆ। ਤੇ ਪਰ ਇਹ ਨੌਬਤ ਆਉਣੀ ਨੀ ਚਾਹੀਦੀ, ਜੇ ਸਰਕਾਰ ਪਹਿਲਾਂ ਜਾਗਦੀ ਹੁੰਦੀ ਤਾਂ, ਪਰ ਇਹ ਸਰਕਾਰ ਉਦੋਂ ਉੱਠਦੀ ਹੈ ਜਦੋਂ ਜਮਾਂ ਡੁੱਬਣ ਲੱਗ ਜੀ, ਉਦੋਂ ਇਹਨਾਂ ਨੂੰ ਅਕਲ ਆਉਂਦੀ ਹੈ, ਨਹੀਂ ਤਾਂ ਕਦੇ ਨੌਬਤ ਆਉਂਦੀ ਨਾ ਜਿਹੜੀ ਇੰਨੀ ਹੇਟਡ ਵਧੀ ਹੈ, ਖਾਸ ਕਰਕੇ ਆਪਣੀ ਕਮਿਊਨਿਟੀ ਦੇ ਉਲਟ ਕਦੇ ਵੱਧ ਹੀ ਨਹੀਂ ਸਕਦੀ ਜੇ ਪਹਿਲਾਂ ਹੀ ਅਕਲ ਨੂੰ ਹੱਥ ਮਾਰਿਆ ਹੁੰਦਾ ਤਾਂ। ਕੁਲਬੀਰ ਜੀ, ਮੈਂ ਮੰਨ ਗਈ ਕਿ CBSE ਦੀ ਵੀ ਗਲਤੀ ਹੈ ਜਾਂ ਸਭ ਦੀ ਗਲਤੀ ਹੈ, ਪਰ ਉਹਨਾਂ ਬਿਜ਼ਨਸ ਅਦਾਰਿਆਂ ਨੂੰ ਨਹੀਂ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਵੀ ਇਸ ਮਾਮਲੇ 'ਚ ਅਫਕੋਰਸ ਘਸੀਟਣਾ ਚਾਹੀਦਾ ਕਿਉਂਕਿ ਜਿਹੜੇ ਸਸਤੀ ਲੇਬਰ ਦੇ ਚੱਕਰ ਦੇ ਵਿੱਚ ਜਿਹੜੇ ਲੋਕੀ ਇੱਥੇ ਐਲੀਜੀਬਲ ਹੀ ਨਹੀਂ ਹੈ ਕੰਮ ਕਰਨ ਦੇ ਲਈ, ਉਹਨਾਂ ਨੂੰ ਕੰਮ ਦੇ ਉੱਤੇ ਰੱਖ ਰਹੇ ਨੇ? ਮੇਰੇ ਹਿਸਾਬ ਨਾਲ ਤਾਂ ਜੀ ਉਹ ਬਿਜ਼ਨਸ ਟੋਟਲੀ ਹੈ ਮਤਲਬ ਬਲੈਕਲਿਸਟ ਕਰਕੇ ਜਮਾਂ ਹੀ ਬੰਦ ਕਰ ਦੇਣੇ ਚਾਹੀਦੇ ਆ। ਉਹਨਾਂ ਕੋਲ ਇਹ ਆਪਸ਼ਨ ਨਹੀਂ ਹੋਣੀ ਚਾਹੀਦੀ ਇੱਕ ਨਾਲ ਬੰਦ ਕੀਤਾ ਜਿਵੇਂ ਬੈਂਕਰਪਸੀ ਕਰਨ ਦੇ, ਇੱਕ ਨਾਲ ਬੈਂਕਰਪਸੀ ਕੀਤੀ ਮੁੜ ਕੇ ਦੂਜਾ ਖੋਲ ਲਿਆ, ਉਹੋ ਜਿਹੀ ਕੋਈ ਆਪਸ਼ਨ ਹੋਣੀ ਨਹੀਂ ਚਾਹੀਦੀ। ਜਿਹੜੇ ਬੰਦੇ ਪਹਿਲਾਂ ਹੀ ਧੱਕਾ ਕਰੀ ਜਾਂਦੇ ਆ, ਮੈਂ ਤੁਹਾਨੂੰ ਮੋਟੀ ਜਿਹੀ ਗੱਲ ਦੱਸ ਦਿੰਦਾ, ਮੇਰੀ ਗੁੜੀਆ ਨੂੰ 6 ਮਹੀਨੇ ਹੋ ਗਏ, ਉਹਨੂੰ ਤਾਂ ਟਿਮਾਉਣ ਦੇ ਜੋਬ ਵੀ ਨਹੀਂ ਮਿਲੀ ਅੱਜ ਤਾਈਂ।
ਕਿਉਂਕਿ ਇੱਕ ਟਾਈਮ ਆਉਣ ਲੱਗੇ ਉਹ ਲੇਡੀ ਨੇ ਸਿੱਧਾ ਹੀ ਕਹਿਤਾ ਕਹਿੰਦੀ ਸਾਨੂੰ ਸਸਤੀ ਲੇਬਰ ਤੇ ਮਿਲਦੀ ਅਸੀਂ ਤੈਨੂੰ ਕੋਲ ਰੱਖਾਂਗੇ, ਹੁਣ ਸਪਸ਼ਟ ਲੱਭ ਜਾਂਦੀ ਆ ਗੱਲ ਕਹਿਤੀ। ਜੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੱਦਾਂ ਕਿ ਤੁਸੀਂ ਪਿਛਲੇ ਕਾਲਰ ਨੇ ਵੀ ਦੱਸਿਆ ਕਿ ਇਹਨਾਂ ਦੀ ਕੋਈ ਇਨਫੋਰਸਮੈਂਟ ਨਹੀਂ ਆ ਜਦੋਂ ਉਹ ਕਿਸੇ ਨੂੰ ਫੜਦੇ ਆ, ਔਰ ਸੈਕਿੰਡ ਜਦੋਂ ਇਹ ਕਿਸੇ ਨੂੰ ਅਪੁਆਇੰਟਮੈਂਟ ਲੈ ਕੇ ਜਾਂਦੇ ਆ, ਅਗਰ ਇਹ ਛਾਪਾ ਮਾਰਨ ਵੀ ਜਾਂਦੇ ਆ ਤਾਂ ਵੀ ਅਪੁਆਇੰਟਮੈਂਟ ਦੱਸ ਕੇ ਅਵੇਅਰ ਕਰ ਦਿੰਦੇ ਉਹਨਾਂ ਨੂੰ ਕਿ ਇਹ ਚੀਜ਼ਾਂ ਹੋਣ ਵਾਲੀਆਂ ਨੇ। ਅਗਰ ਇਹ ਐਕਚੁਅਲ ਦੇ ਵਿੱਚ ਇਹਨੂੰ ਪ੍ਰੋਪਰ ਵੇ ਦੇ ਵਿੱਚ ਫੜਨਾ ਚਾਹੁਣ ਤਾਂ ਬਿਨਾਂ ਅਪੁਆਇੰਟਮੈਂਟ ਦੇ ਜਾਣ, ਔਰ ਇਹਦੇ ਅੰਦਰ ਚਾਰ ਬੰਦੇ ਤਾਂ ਡਾਇਰੈਕਟਲੀ ਇਨਵੋਲਵ ਹੁੰਦੇ ਆ, ਇੱਕ ਤਾਂ ਜਿਹੜਾ ਬਿਜ਼ਨਸ ਹੈਗਾ ਆ ਜਿਹੜਾ ਕਰ ਜਿਹਦੇ ਉੱਤੇ ਇਹ ਸਾਰਾ ਕੁਝ ਹੋ ਰਿਹਾ ਹੁੰਦਾ ਹੈ, ਸੈਕਿੰਡ ਜਿਹੜੇ ਫੇਕ ਪੇਰੋਲਸ ਰਨ ਕਰਦੇ ਆ ਜਨਰਲੀ ਉਹ ਸੀਏਜ਼ ਵੀ ਹੁੰਦੇ ਆ। ਤਾਂ ਅਗਰ ਤੁਸੀਂ ਇੱਕ ਸੀਏ ਨੂੰ ਦੇਖੋਗੇ ਉਹੀ ਉਹਨਾਂ ਨੂੰ ਗਾਈਡ ਕਰਦਾ, ਇਮੀਗ੍ਰੇਸ਼ਨ ਕੰਸਲਟੈਂਟ ਸੀਏ ਨੂੰ ਪੁੱਛਦਾ ਐਂਡ ਸੀਏ ਅੱਗੇ ਜਿਹੜੇ ਬਿਜ਼ਨਸਿਸ ਕਰਦੇ ਨੇ ਉਹਨਾਂ ਨੂੰ ਅਪਰੋਚ ਕਰਦਾ। ਸੋ ਚੇਨ ਤਾਂ ਇਹ ਹੈ, ਚੇਨ ਪੂਰੀ ਬਣੀ ਹੋਈ ਹੈ। ਉਹ ਇਹਨੂੰ ਅਗਰ ਪਕੜੋਗੇ ਕਿ ਅਗਰ ਉਹ ਆਰਸੀਆਈਸੀ ਹੈ, ਅਗਰ ਉਹ ਰੈਗੂਲੇਟਿਡ ਹੈ ਤਾਂ ਉਹ ਕਿੱਦਾਂ ਕਰ ਰਿਹਾ, ਉਸ ਤੋਂ ਬਾਅਦ ਇਹਦੇ ਉੱਤੇ ਜੋ ਕਾਲਜ ਹੈ ਜਿਹਨਾਂ ਦੇ ਥਰੂ ਉਹਨਾਂ ਨੂੰ ਦਿੱਤਾ ਜਾਂਦਾ ਉਹਨਾਂ ਦੇ ਉੱਤੇ ਵੀ ਕੋਈ ਪੁੱਛ ਹੋਣੀ ਚਾਹੀਦੀ ਹੈ ਬਈ ਤੁਸੀਂ ਤੁਹਾਡਾ ਬੰਦੇ ਲਾਇਸੈਂਸ ਹੋਣ ਤੋਂ ਬਾਅਦ ਤੁਸੀਂ ਉੱਤੇ ਕੀ ਐਕਸ਼ਨ ਲਿੱਤਾ, ਔਰ ਅਗਰ ਕਿਸੇ ਨੂੰ ਤੁਸੀਂ ਫੜਿਆ ਤਾਂ ਉਹਦੇ ਲੀਗਲ ਐਕਸ਼ਨਸ ਕੀ ਹੈਗੇ ਨੇ। ਔਰ ਜਦੋਂ ਵੀ ਕੋਈ ਮਤਲਬ ਅਗਰ ਕਿਸੇ ਦੇ ਮਨ ਦੇ ਵਿੱਚ ਡਰ ਹੀ ਨਿਕਲ ਗਿਆ, ਕਿਉਂਕਿ ਬਹੁਤ ਸਾਰੀ ਜਗ੍ਹਾ ਤੇ ਇੱਦਾਂ ਦਾ ਹੈਗਾ ਕਿ ਘਰਾਂ ਦੇ ਅੰਦਰ ਇੱਕ ਸਿੰਪਲ ਉਹਨੇ ਆਫਿਸ ਦੇ ਨਾਮ ਦੇ ਉੱਤੇ ਇੱਕ ਐਡਰੈਸ ਹੈ ਐਂਡ ਦੈਨ ਉਹਦੇ ਉੱਤੇ ਫੇਕ ਪੇਰੋਲਸ ਹੈ ਜੋ ਐਕਚੁਅਲ ਐਗਜ਼ਿਸਟ ਹੀ ਨਹੀਂ ਕਰਦਾ। ਸੋ ਉਹ ਸਾਰੀਆਂ ਚੀਜ਼ਾਂ ਅਗਰ ਤੁਸੀਂ ਅਗਰ ਉਹ ਕਿਉਂਕਿ ਸੀਆਰਏ ਦੇ ਕੋਲ ਵੀ ਉਹਦੀ ਇਨਫੋਰਮੇਸ਼ਨ ਹੈਗੀ ਆ ਕਿ ਕਿੱਥੇ ਕਿੱਥੇ ਕੀ ਚੱਲ ਰਿਹਾ, ਤੁਸੀਂ ਪੁੱਛੋ। ਐਂਡ ਸੈਕਿੰਡ, ਜਦੋਂ ਇਹ LMI ਦਾ ਪ੍ਰੋਸੈਸ ਹੁੰਦਾ ਇਹਦੇ ਅੰਦਰ ਇੱਕ ਚੀਜ਼ ਹੁੰਦੀ ਹੈ ਜਿਹਦੇ ਵਿੱਚ ਉਹ ਇੰਟਰਵਿਊ ਕੰਡਕਟ ਕਰਦੇ ਆ, ਸ਼ੋਅ ਕਰਦੇ ਕਿ ਅਸੀਂ ਐਡਵਰਟਾਈਜ਼ ਕੀਤੀ ਹੈ ਇਹ ਪੋਜੀਸ਼ਨ ਮੈਮ ਉਹ ਕਿੱਥੇ ਹੈਗੀ ਹੈ, ਕਿਸ ਪੋਰਟਲ ਦੇ ਉੱਤੇ ਹੈਗੀ, ਉਹ ਛੁਪੇ ਹੋਏ ਜਿਹੜੇ ਇਹਨਾਂ ਦੇ ਲਿੰਕਸ ਹੈਗੇ ਆ ਜਿਹੜੇ ਕਿਸੇ ਦੇ ਘਰ ਵੀ ਨਹੀਂ ਜਾਂਦੇ, ਕਿਸੇ ਦੇ ਅਪਰੋਚ ਦੇ ਵਿੱਚ ਵੀ ਨਹੀਂ ਆ, ਉਹ ਲਿੰਕਸ ਉਹ ਪਲੇਟਫਾਰਮਸ ਹੈਗੇ ਆ ਇਹਨਾਂ ਨੂੰ ਐਟਲੀਸਟ ਇਹਨਾਂ ਨੂੰ ਇਹ ਚਾਹੀਦਾ ਕਿ ਉਹ ਪਲੇਟਫਾਰਮਸ ਓਪਨ ਹੋਣ, ਲਿੰਕਡਇਨ ਦੇ ਉੱਤੇ ਪੋਸਟਿੰਗ ਹੋਵੇ, ਜਿਹੜੇ ਜੋਬ ਬੈਂਕਸ ਹੈਗੇ ਆ ਉਹਨਾਂ ਦੇ ਅੰਦਰ ਪ੍ਰੋਪਰ ਹੋਵੇ ਐਂਡ ਉਹਦੇ 'ਚ ਪੂਰੀ ਦੀ ਪੂਰੀ ਉਹਦੀ ਇੱਕ ਉਹ ਲੱਗਣੀ ਚਾਹੀਦੀ ਹੈ ਐਜ਼ ਅ ਡਾਕੂਮੈਂਟ ਕਿ ਹਾਂ ਮੈਂ ਇਸ ਕੈਂਡੀਡੇਟ ਨੂੰ ਅਪਲਾਈ ਕੀਤਾ ਸੀ, ਦਿਸ ਇਜ਼ ਦਾ ਰੀਜ਼ਨ ਆਫ ਰਿਜੈਕਸ਼ਨ। ਅਗਰ ਉਹਦੇ ਵਿੱਚ ਅਗਰ ਪ੍ਰੋਪਰ ਉਹਨੂੰ ਮੇਨਟੇਨ ਕਰਨਾ ਪਏਗਾ ਐਂਡ ਉਹਨਾਂ ਦੀ ਜੋ ਵੀ ਕਨਵਰਸੇਸ਼ਨ ਜਾਂ ਕਿਤੇ ਨਾ ਕਿਤੇ ਹੈਗੀ ਆ, ਕਿਉਂਕਿ ਇੱਦਾਂ ਨਹੀਂ ਹੁੰਦਾ ਕਿ ਇੰਨੇ ਸਾਰੇ ਬੰਦੇ ਤੁਸੀਂ ਆਏ ਹੋਏ ਆ ਔਰ ਤੁਸੀਂ ਕਹਿ ਦਿਓ ਕਿ ਇਹਨਾਂ ਦੇ ਵਿੱਚੋਂ ਕੋਈ ਨਹੀਂ ਬੰਦਾ ਪਸੰਦ, ਲੇਕਿਨ ਸਾਨੂੰ ਹੋਰ ਚਾਹੀਦਾ ਐਂਡ ਹੋਰ ਕਿਹੜਾ ਚਾਹੀਦਾ ਜਿਹੜਾ ਅਸੀਂ ਬਾਹਰੋਂ ਹਾਇਰ ਕਰ ਰਹੇ ਹਾਂ ਜਿਹੜੇ ਕਿ ਇੱਥੇ ਐਗਜ਼ਿਸਟ ਕਰਦੇ ਨੇ। ਔਰ ਵਿਜ਼ਟਰ ਨੂੰ ਤੁਸੀਂ ਦੇ ਰਹੇ ਹੋ ਤਾਂ ਜਦੋਂ ਇਮੀਗ੍ਰੇਸ਼ਨ ਦੇ ਕੋਲ ਜਾਂਦਾ ਕਿ ਵਿਜ਼ਟਰ ਨੂੰ ਇਹ ਕੀਤਾ ਜਾ ਰਿਹਾ ਤਾਂ ਉਹ ਵੀ ਕੁਸ਼ਚਨ ਪੁੱਛ ਸਕਦੀ ਇਹਦੇ ਉੱਤੇ ਕਿ ਬਾਈ ਕਿਉਂ ਨਹੀਂ ਮਿਲਿਆ, ਉਹਦੇ 'ਚ ਪੂਰੀ ਦੀ ਪੂਰੀ ਚੇਨ ਮੈਨੂੰ ਦਿਖਾਓ ਇੰਟਰਵਿਊਜ਼ ਦੀਆਂ, ਪ੍ਰੋਸੈਸ ਦੀ ਕਿ ਤੁਸੀਂ ਪ੍ਰੋਸੈਸ ਕਿੱਦਾਂ ਫੋਲੋ ਕੀਤਾ ਪੇਪਰ ਐਂਡ ਡਾਕੂਮੈਂਟਸ ਉੱਤੇ ਨਹੀਂ। ਸੋ ਇਹਨਾਂ ਨੂੰ ਆਪਣੇ ਰਿਸੋਰਸਿਸ ਨੂੰ ਵੀ ਅਪਗ੍ਰੇਡ ਕਰਨ ਦੀ ਲੋੜ ਹੈ, ਲੋਕਾਂ ਨੂੰ ਉੱਥੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਮੋਰਲ ਸਹੀ ਆ ਉਹਨਾਂ ਨੂੰ ਉਸ ਪੋਜੀਸ਼ਨ 'ਤੇ ਬਿਠਾਉਣ ਦੀ ਲੋੜ ਹੈ ਕਿ ਜਿਹੜੇ ਸਹੀ ਕੰਮ ਕਰਨ। ਅਗਰ ਅਸੀਂ ਬਲਕ ਦੇ ਅੰਦਰ ਉਹ ਲੋਕਾਂ ਨੂੰ ਇੱਥੇ ਲਿਆਏ ਹਾਂ ਜਿਹਨਾਂ ਦੇ ਮੋਰਲਸ ਔਰ ਜਿਹਨਾਂ ਦੇ ਸਹੀ ਸਿਸਟਮ ਦੇ ਅੰਦਰ ਡੀਲ ਹੀ ਨਹੀਂ ਕੀਤਾ, ਉਹ ਆਉਂਦੇ ਹੀ ਸਭ ਤੋਂ ਪਹਿਲਾਂ ਗਲਤ ਤਰੀਕੇ ਨਾਲ ਸਿਸਟਮ ਨੂੰ ਡੀਲ ਕਰਦੇ, ਉਹੀ ਆ ਸਾਡਾ ਕਲਚਰ ਬਣਦਾ ਜਾ ਰਿਹਾ ਕੈਨੇਡੀਅਨ ਕਲਚਰ, ਤਾਂ ਬੇਸਿਕਲੀ ਅਸੀਂ ਐਕਚੁਅਲ ਦੇ ਅੰਦਰ ਕੈਨੇਡਾ ਦਾ ਕਲਚਰ ਖਰਾਬ ਕਰ ਦਿੱਤਾ। ਅਸੀਂ ਉਹ ਕੈਨੇਡਾ ਨੂੰ ਨਹੀਂ ਦੇਖ ਪਾ ਰਹੇ ਜੋ ਪਹਿਲਾਂ ਸੀਗਾ, ਜਿਹਦੇ ਅੰਦਰ ਸੱਚਾਈ ਐਂਡ ਕਿਸੇ 'ਤੇ ਬਿਲੀਵ ਕਰਦੇ ਸੀ, ਹੁਣ ਸਿਸਟਮ ਹੀ ਨਹੀਂ ਹੈ। ਸੋ ਇਹ ਸਾਰੇ ਨੂੰ ਮੈਮ ਕਰਨ ਦੀ ਇੰਪਰੂਵਮੈਂਟ ਕਰਨ ਦੀ ਲੋੜ ਹੈ। ਅਗਰ ਇੱਕ ਪੋਲੀਟੀਕਲ ਸਟੰਟ ਹੈ ਜਾਂ ਉਹਦੇ ਪ੍ਰੈਸ਼ਰ ਦੇ ਅੰਦਰ ਇਹ ਕੀਤਾ ਜਾ ਰਿਹਾ ਤਾਂ ਇਹਦਾ ਕੋਈ ਫਾਇਦਾ ਨਹੀਂ ਹੋਏਗਾ, ਲੇਕਿਨ ਅਗਰ ਕੋਈ ਇਹਨੂੰ ਸੀਰੀਅਸਲੀ ਲੈ ਕੇ ਇਹਨੂੰ ਸਹੀ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਇਸ ਨੂੰ ਪ੍ਰੋਪਰਲੀ ਇਨਫੋਰਸ ਕਰਨਾ ਪਏਗਾ ਔਰ ਇਹਨਾਂ ਚਾਰ ਡਿਵੀਜ਼ਨ ਦੇ ਉੱਤੇ ਜ਼ਰੂਰ ਟਾਈਟ ਕਰਨਾ ਪਏਗਾ ਵੀ ਇਹਨਾਂ ਚਾਰਾਂ ਨੂੰ ਫੜੋ ਔਰ ਇਹਦੇ ਤੁਸੀਂ ਕੀ ਕੰਸੀਕੁਐਂਸਿਸ ਹੋ ਸਕਦੇ ਸਭ ਨੂੰ ਦੱਸੋ ਔਰ ਰੀਅਲ ਲਾਈਫ ਐਗਜ਼ਾਮਪਲ ਸੈੱਟ ਕਰਨੇ ਪੈਣਗੇ। ਜੀ ਜੀ ਵੈਲ ਸਰ ਅਮਰਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮਚ ਪ੍ਰੋਗਰਾਮ 'ਚ ਕਾਲ ਕਰਨ ਲਈ। ਰੈਡ ਐਫ ਐਮ ਤੋਂ ਅਰਪਣ ਚਾਹਲ ਦੇ ਨਾਲ ਤਰਨਜੀਤ ਕੌਰ ਘੁੰਮਣ ਦੀ ਰਿਪੋਰਟ।